ਵਰੀਮ ਸਿੰਘ ਸੰਧੂ ਦੀ ਕਹਾਣੀ ਅਨੋਖਾ ਰਾਹੀ ਗੜ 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 ਇੰਨੇ ਜ਼ੋਰ ਦੀ ਬੱਦਲ ਗਰਜਿਆ ਜਿਵੇਂ ਆਕਾਸ਼ ਫਟ ਗਿਆ ਹੋਵੇ ਤੇ ਉਸ ਦੀ ਸੋਚ ਲੜੀ ਟੁੱਟ ਗਈ ਉਸ ਚਾਰੇ ਪਾਸੇ ਨਜ਼ਰਾਂ ਫੇਰੀਆਂ ਹਨੇਰਾ ਹੀ ਹਨੇਰਾ ਸਾਰੀ ਧਰਤੀ ਨੂੰ ਆਪਣੀ ਬੁੱਕਲ ਵਿੱਚ ਲਪੇਟੀ ਖੜਾ ਸੀ ਸੰਘਣਾ ਉਜਾੜ ਜੰਗਲ ਦੇ ਵਿੱਚ ਉਹ ਇਕੱਲਾ ਤੁਰਿਆ ਜਾ ਰਿਹਾ ਸੀ ਪਰ ਉਹਦੇ ਸੰਗ ਬੜਾ ਵੱਡਾ ਪਿਆਰਾ ਤੇ ਹਿੰਮਤੀ ਦਿਲ ਸੀ ਉਸ ਨੂੰ ਮਹਿਸੂਸ ਹੋਇਆ ਉਹ ਇਕੱਲਾ ਨਹੀਂ ਉਹਦਾ ਦਿਲ ਤੇ ਉਸ ਵਿੱਚਲਾ ਲੱਖਾਂ ਗਰੀਬ ਮਜ਼ਲੂਮਾਂ ਦਾ ਪਿਆਰ ਵੀ ਉਹਦਾ ਸਾਥੀ ਸੀ ਨਹੀਂ ਉਹ ਇੱਕ ਨਹੀਂ ਸੀ ਉਹ ਲੱਖਾਂ ਕਰੋੜਾਂ ਦਾ ਮਹਿਬੂਬ ਸੀ ਇੰਜ ਉਹ ਆਪ ਵੀ ਲੱਖ ਕਰੋੜ ਸੀ ਉਸ ਸੋਚਿਆ ਉਹ ਇਹਨਾਂ ਲੋਕਾਂ ਨੂੰ ਕਿੰਨਾ ਪਿਆਰ ਕਰਦਾ ਹੈ ਇਹਨਾਂ ਲਈ ਆਪਣਾ ਸਭ ਕੁਝ ਵਾਰ ਕੇ ਵੀ ਇਹਨਾਂ ਨੂੰ ਖੁਸ਼ ਰੱਖਣਾ ਚਾਹੁੰਦਾ ਹੈ ਇਹਨਾਂ ਦੀ ਕੋਈ ਵੀ ਗੱਲ ਉਹ 모ੜ ਨਹੀਂ ਸਕਦਾ ਉਹ ਆਪ ਤਾਂ ਚਾਹੁੰਦਾ ਸੀ ਲੜਾਈ ਵਿੱਚ ਦੁਸ਼ਮਣ ਨਾਲ ਦੋ ਹੱਥ ਕਰੇ ਪਰ ਉਸਦੇ ਇਹਨਾਂ ਪਿਆਰੇ ਸੰਗੀਆਂ ਨੇ ਕਿਹਾ ਸੀ ਕੌਮ ਨੂੰ ਤੁਹਾਡੀ ਲੋੜ ਹੈ ਜਿਹੜੀ ਪੌਦੇ ਨੂੰ ਲਾਇਆ ਹੈ ਉਨਵਜਿਤ ਜੁਝਾਰ ਤੇ ਉਹਨਾਂ ਜੇ ਅਨੇਕਾਂ ਸੂਰਬੀਰਾਂ ਦਾ ਖੂਨ ਪੈ ਰਿਆ ਹੈ ਪਰ ਮਾਲੀ ਤੁਸੀਂ ਹੋ ਤੁਹਾਡੀ ਸਾਹਮ ਬਾਝੋਂ ਇਹ ਸੁੱਕ ਜਾਣਾ ਹੈ ਮੁਰਝਾ ਜਾਣਾ ਹੈ ਤੇ ਇਸ ਦੇ ਮੁਰਝਾ ਜਾਣ ਤੇ ਖਿੜਰੇ ਭਾਰਤੀ ਗਰੀਬ ਮਜ਼ਲੂਮ ਵੀ ਮੁਰਝਾ ਜਾਣੇ ਨੇ ਇਸ ਨੂੰ ਜਿੰਦਾ ਰੱਖਣ ਲਈ ਜਿਵੇਂ ਵੀ ਹੋ ਸਕਦਾ ਹੈ ਗੜੀ ਛੱਡ ਦਿਓ ਅਖੀਰ ਉਸ ਨੂੰ ਕਹਿਣੀ ਮੰਨਣੀ ਪਈ ਸੀ ਸੰਗਤ ਦੇ ਹੁਕਮ ਅੱਗੇ ਸਿਰ ਝੁਕਾਉਣਾ ਪਿਆ ਸੀ ਪਰ ਚੁੱਪ ਚਾਪ ਤੁਰ ਜਾਣਾ ਉਹਦੀ ਅੰਦਰਲੀ ਅਣਖ ਮੰਨੀ ਨਾ ਤਾੜੀਆਂ ਮਾਰ ਕੇ ਲਲਕਾਰ ਕੇ ਸਿੱਖਾਂ ਦਾ ਪੀਰ ਚੱਲਿਆ ਜੇ ਆਉ ਫੜ ਲੋ ਕਹਿੰਦਾ ਉਹ ਮਰਦ ਕਾਲੀ ਰਾਤ ਵਿੱਚ ਦੁਸ਼ਮਣ ਦੀਆਂ ਸਫਾਂ ਨੂੰ چیرਦਾ ਨਿਕਲਾ ਆਇਆ ਸੀ ਕਿਉਂਕਿ ਉਹਨੇ ਲਾਈ ਹੋਏ ਬੂਟੇ ਨੂੰ ਪਾਲਣਾ ਸੀ ਉਹਨੂੰ ਹੋਰ ਪਿਆਰਨਾ ਸੀ ਹੁਣ ਉਹ ਸੋਚ ਰਿਹਾ ਸੀ ਉਹਦੇ ਸਾਥੀ ਠੀਕ ਹੀ ਕਹਿੰਦੇ ਸਨ ਮਰ ਜਾਣ ਨਾਲੋਂ ਲੋਕਾਂ ਲਈ ਜਿਉਂਦੇ ਰਹਿ ਕੇ ਕੰਮ ਕਰਨਾ ਵਧੇਰੇ ਔਖਾ ਹੈ ਤੇ ਉਹਨੇ ਪਿਆਰ ਦੇ ਰਾਹ ਤੇ ਤੁਰਦਿਆਂ ਇਸ ਕਠਨ ਕੰਮ ਨੂੰ ਕਰਨ ਦੇ ਸੁਗੰਧ ਚੁੱਕੀ ਸੀ ਜੀਵਨ ਦੇ ਚੰਗੇ ਪਾਸੇ ਲਈ ਉਸ ਕੋਲ ਪਿਆਰ ਸੀ ਸਨੇਹ ਸੀ ਤੁਰਿਆ ਜਾਂਦਿਆਂ ਉਹਦੇ ਬੁੱਲ ਫਰਕ ਉੱਠੇ ਜਿਨ ਪ੍ਰੇਮ ਕੀਓ ਤਨਹੀ ਪ੍ਰਪਾਇਓ ਉੱਪਰ ਕਾਸ਼ ਵਿੱਚ ਬੱਦਲ ਗਰਜਿਆ ਬਿਜਲੀ ਦੀ ਤੇਜ਼ ਚਾਨਣੀ ਲਾਸ ਹਨੇਰੇ ਦੀ ਹਿੱਕ ਵਿੱਚ چیر ਦੇ ਗਈ ਉੱਤੁਰਦਾ ਤੁਰਦਾ ਇੱਕ ਪੱਲੇ اٹਕ ਗਿਆ ਠੰਡੀ ਹਵਾ ਦਾ ਸੀਤ ਬੁੱਲਾ ਸੂਈਆਂ ਬਣ ਕੇ ਉਹਦੇ ਸਰੀਰ ਨੂੰ ਵਿੰਨ ਗਿਆ ਕਹਿਰਾਂ ਦੀ ਠੰਡ ਸੀ ਨੰਗੇ ਪੈਰ ਸੁੰਨ ਹੁੰਦੇ ਜਾ ਰਹੇ ਸਨ ਗਲ ਦਾ ਚੋਲਾ ਪਾਟ ਕੇ ਲੀਰੂ ਲੀਰ ਹੋਇਆ ਪਿਆ ਸੀ ਮੱਖਣ ਵਰਗੇ ਸਰੀਰ ਤੇ ਗੜਿਆਂ ਵਰਗੀ ਠੰਡ ਦਾ ਅਕੜਾ ਚੜਦਾ ਪਿਆ ਸੀ ਦਸੰਬਰ ਦੀ ਠੰਡ ਹੱਥ ਪੈਰ ਝਾੜਦੀ ਪਈ ਸੀ ਬਿਜਲੀ ਚਮਕੀ ਤੇ ਉਹਦੀ ਮੁੱਠ ਵਿੱਚ ਕੁੱਟੀ ਕਿਰਪਾਨ ਲੈਸ਼ ਕੁੱਠੀ ਉਸ ਕਿਰਪਾਨ ਨੂੰ ਤਾਂ ਕਰਕੇ ਸੀਨੇ ਨਾਲ ਕੁੱਟ ਲਿਆ ਇਸੀ ਕਿਰਪਾਨ ਨੇ ਹੀ ਭਾਰਤ ਦੀ ਹਨੇਰੀ ਰਾਤ ਵਿੱਚ ਚਾਨਣ ਦੀਆਂ ਕਿਰਨਾਂ ਰੋਸ਼ਨਾਈਆਂ ਸਨ ਇਹ ਕਿਰਪਾਨ ਉਹਦੀ ਹਮੇਸ਼ਾ ਦੀ ਵਫਾਦਾਰ ਸਾਥਣ ਸੀ ਜਿਹੜੀ ਜ਼ੁਲਮ ਦੇ ਫੁੱਲੇ ਢਿੱਡ ਤੇ ਹਰ ਵੇਲੇ ਵੱਜਣ ਲਈ ਤਤਪਰ ਸੀ ਉਸ ਨੂੰ ਕੇਸਗੜ ਚਲਿਸ਼ਕ ਦੀ ਕਿਰਪਾਨ ਦਾ ਚੇਤਾ ਆਇਆ ਇਹ ਪੰਜ ਸਿਰ ਮੰਗਦੀ ਸੀ ਪ੍ਰਖਿਆ ਦਾ ਪਰਚਾ ਕਿੰਨਾ ਕਰੜਾ ਤੇ ਦਿਲ ਡੁਲਾ ਦੇਣ ਵਾਲਾ ਸੀ ਇਕ ਪਲ ਲਈ ਉਹਦੀਆਂ ਅੱਖਾਂ ਅਗੇ ਉਹ ਦ੍ਰਿਸ਼ ਆ ਗਿਆ ਸੁੰਨਸਾਨ ਚੁੱਪਚਾਪ ਸਨੱਟਾ ਰੱਜ-ਰੱਜ ਕੇ ਕੜਾ ਦੇ ਗੱਫੇ ਛਕਣ ਵਾਲੇ ਖਿਸਕਦੇ ਜਾ ਰਹੇ ਸਨ ਸੈਮੀ ਸੈਮੀ ਪੀਲੇ ਪੀਲੇ ਚਿਹਰੇ ਸਦੀਆਂ ਦੀ ਗੁਲਾਮੀ ਦੇ ਪ੍ਰਤੀਕ ਪਰ ਹਿੰਮਤ ਕਦੀ ਮਰਦੀ ਨਹੀਂ 1 2 3 4 ਤੇ 5 ਜਿਹੜੀ ਕੌਮ ਲਈ ਸੱਚੇ ਦਿਲੋਂ ਪੰਜ ਵਿਅਕਤੀ ਵੀ ਮਰਨ ਲਈ ਨਿੱਤਰ ਸਕਦੇ ਨਹੀਂ ਉਹ ਕੌਮ ਕਦੀ ਮਰ ਨਹੀਂ ਸਕਦੀ ਲੋੜ ਕਿਸੇ ਚੰਗੀ ਤੇ ਪਿਆਰੀ ਅਗਵਾਈ ਦੀ ਹੈ ਤੇ ਫਿਰ ਉਹ ਪੰਜਾਂ ਦਾ ਪਿਆਰਾ ਖੰਡੇ ਦੀ ਧਾਰ ਵਿੱਚੋਂ ਅੰਮ੍ਰਿਤ ਛਕਾ ਕੇ ਪੰਜਾਂ ਨੂੰ ਗਿੱਦੜੋਂ ਸ਼ੇਰ ਬਣਾ ਰਿਆ ਸੀ ਆਪੇ ਗੁਰੂ ਤੇ ਆਪੇ ਚੇਲਾ ਬਣ ਰਿਹਾ ਸੀ ਮੁਸਕਰਾਉਂਦੀ ਕਿਰਪਾ ਨੇ ਉਸ ਦਿਨ ਜ਼ੁਲਮੀ ਖੂਨ ਦੀ ਸਿਆਹੀ ਨਾਲ ਕਲਮ ਦੀ ਨੋਕ ਬਣ ਕੇ ਨਵਾਂ ਇਤਿਹਾਸਿਕ ਕਾંડ ਲਿਖਣ ਦੀ ਕਸਮ ਚੁੱਕੀ ਸੀ ਉਸ ਕਾંડ ਦੇ ਨਾਇਕਾਂ ਨੇ ਹਰ ਤਕਦੀਰ ਨੂੰ ਤੀਰ ਦੇ ਸਾਹਮਣੇ ਝੁਕਾ ਦੇਣ ਦਾ ਪ੍ਰਣ ਕਰ ਲਿਆ ਸੀ ਉਫ ਤਿੱਖੀ ਸੂਲ ਪੈਰ ਚ ਝੁਕ ਗਈ ਉਸ ਪੈਰ ਉੱਪਰ ਚੁੱਕ ਕੇ ਸੂਲ ਖਿੱਚਣੀ ਚਾਹੀ ਪਰ ਉਹ ਪੈਰ ਚ ਜ਼ਿਆਦਾ ਤਸ ਚੁੱਕੀ ਸੀ ਅੱਧ ਵਿੱਚ ਹੀ ਟੁੱਟ ਗਈ ਹੂਨ ਨਾਲੂ ਦੀਆਂ ਉਂਗਲਾਂ ਸਿੱਲੀਆਂ ਹੋ ਗਈਆਂ ਕਿਰਨਮ ਕਿਰਨੀ ਕੋਈ ਕੋਈ ਕਣੀ ਡਿਗ ਰਹੀ ਸੀ ਇੰਜ ਲੱਗਦਾ ਸੀ ਉਹਦੇ ਦੁੱਖ ਵਿੱਚ ਦੁਖੀ ਹੋ ਕੇ ਆਕਾਸ਼ ਵੀ ਰੋ ਪਿਆ ਸੀ ਆਕਾਸ਼ ਨੇ ਬਿਜਲੀ ਦੀ ਲਿਸ਼ਕੇ ਇੱਕ ਵਾਰ ਫੇਰ ਉਸ ਅਨੋਖੇ ਰਾਹੀ ਦਾ ਪਤਾ ਕਰਨ ਲਈ ਭੇਜੀ ਕਿ ਵੇਖੀ ਉਹ ਕਿਵੇਂ ਇਸ ਅੰਤਾਂ ਦੇ ਦੁੱਖ ਵਿੱਚ ਬੋੜੀ ਕਰ ਰਿਹਾ ਹੈ ਕਿਵੇਂ ਸਾਰਾ ਪਰਿਵਾਰ ਤਾਜ ਤਖਤ ਗਵਾ ਕੇ ਸਰਦੀ ਨਾਲ ਠੁੱਠੁਰ ਕਰਦਾ ਜੰਗਲ ਚ ਭੋਂਦਾ ਪੈਰਾਂ ਵਿੱਚ ਕੰਡੇ ਚਬਵਾਉਂਦਾ ਆਪਣੀ ਦੁੱਖਾਂ ਭਰੀ ਜ਼ਿੰਦਗੀ ਤੇ ਝੂਰ ਰਿਹਾ ਹੈ ਬਿਜਲੀ ਦੀ ਲਿਸ਼ਕ ਉਹਦੇ ਚਿਹਰੇ ਤੇ ਪਈ ਸਾਰੇ ਆਕਾਸ਼ ਦੇ ਜਿਵੇਂ ਹੈਰਾਨੀ ਚ ਦੰਦ ਜੁੜ ਗਏ ਇੰਨੀ ਕਸ਼ਟਾਂ ਚ ਕਿਰਿਆ ਉਹ ਫੇਰ ਵੀ ਮੁਸਕਰਾ ਰਿਹਾ ਸੀ ਚਿਹਰੇ ਤੇ ਕਿਸੇ ਅਜੀਬ ਉਤਸ਼ਾਦੀ ਲਾਲੀ ਸੀ ਅੱਖਾਂ ਚ ਚਮਕ ਸੀ ਪਰ ਤਰੂਆਂ ਦੀ ਨਹੀਂ ਸਗੋਂ ਹਰ ਔਕੜ ਨੂੰ ਕੁੱਟ ਕੇ ਗਲ ਨਾਲ ਲਾ ਮਿਲਣ ਦੀ ਇੱਕ ਪਲ ਲਈ ਤੁਰਦੀ ਜਾਂਦੀ ਹਵਾ ਨੂੰ ਵੀ ਆਕਾਸ਼ ਨੇ ਹੱਥ ਦੇ ਕੇ ਰੋਕ ਲਿਆ ਆਕਾਸ਼ ਤੇ ਹਵਾ ਗੱਲ ਨਹੀਂ ਜੁਟ ਗਏ ਸਨ ਜੰਗਲ ਦਾ ਪੱਤਾ ਪੱਤਾ ਜਿਵੇਂ ਉਹਨਾਂ ਦੀਆਂ ਗੱਲਾਂ ਸੁਣਨ ਲਈ ਸ਼ਾਂਤ ਹੋ ਗਿਆ ਸੀ ਮੈਂ ਤਾਂ ਹੈਰਾਨ ਇਰਾਹੀ ਅਜੇ ਵੀ ਮੁਸਕਰਾਉਂਦਾ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ ਅਜੀ ਥੋੜੀ ਚਿਰ ਦੀ ਤਾਂ ਗੱਲ ਐ ਆਕਾਸ਼ ਨੇ ਹਵਾ ਨੂੰ ਸੰਬੋਧਨ ਕੀਤਾ ਕੀ ਕਿਹੜੀ ਗੱਲ ਹਵਾ ਦੀਆਂ ਹੈਰਾਨੀ ਚੱਖਾਂ ਚੌੜੀਆਂ ਹੋ ਗਈਆਂ ਉਹ ਵੀ ਇੱਕੋ ਵਾਰੀ ਸਭ ਕੁਝ ਪੁੱਛ ਲੈਣਾ ਚਾਹੁੰਦੀ ਸੀ ਥੋੜੇ ਚਿਰ ਦੀ ਗੱਲ ਤਾਂ ਹੈ ਤੂੰ ਵੀ ਵੇਖਿਆ ਹੋਵੇਗਾ ਆਪਣੇ ਅੱਖੀਂ ਚਮਕੌਰ ਦਾ ਸਾਰਾ ਨਜ਼ਾਰਾ ਹਾਂ ਹਾਂ ਤੂੰ ਗੱਲ ਕਰ ਉੱਥੇ ਦੇ ਦੋ ਪੁੱਤਰੇ ਦੀਆਂ ਅੱਖਾਂ ਸਾਹਮਣੇ ਵੈਰੀ ਨਾਲ ਲੜਦਿਆਂ ਸ਼ਹੀਦ ਹੋ ਗਏ ਗੱਲ ਜੀ ਆਕਾਸ਼ ਦੇ ਮੂੰਹ ਵਿੱਚ ਹੀ ਸੀ ਕਿ ਹਵਾ ਵਿੱਚੋਂ ਬੋਲ ਪਈ ਤੇ ਛੋਟੇ ਦੋ ਤੇ ਉਹਨਾਂ ਦੀ ਦਾਦੀ ਜੋ ਇਹਦੀ ਮਾਂ ਹੈ ਸਰਹੰਦ ਦੇ ਠੰਡੇ ਬੁਰਜ ਵਿੱਚ ਕੈਦ ਮੈਂ ਹੁਣੇ ਵੇਖ ਕੇ ਆ ਰਹੀਆਂ ਛੱਡਣਾ ਉਹਨਾਂ ਨੂੰ ਵੀ ਕਿਸੇ ਨਹੀਂ ਆਕਾਸ਼ ਕੁਝ देर ਚੁੱਪ ਰਿਹਾ ਤੇ ਤੁਰੇ ਜਾਂਦੇ ਰਾਹੀ ਵੱਲ ਤੱਕਦਾ ਰਿਹਾ ਹਵਾ ਉਸ ਤੇ ਮੂੰਹ ਹਲ ਵੇਖ ਰਹੀ ਸੀ ਅਚਾਨਕ ਜਿਵੇਂ ਕੋਈ ਭੁੱਲੀ ਗੱਲ ਯਾਦ ਆ ਜਾਂਦੀ ਹੈ ਆਕਾਸ਼ ਬੋਲ ਪਿਆ ਪੁੱਤ ਦੇ ਲਹੂ ਪਾ ਕੇ ਜਵਾਨ ਕੀਤੇ ਹੁੰਦੇ ਹਨ ਤਤੀ ਹਵਾ ਦਾ ਬੁੱਲਾ ਵੀ ਜਦੋਂ ਉਹਨਾਂ ਨੂੰ ਛੂੰਹਦਾ ਤਾਂ ਮਾਪਿਆਂ ਦੇ ਲਹੂ ਚ ਜਿਵੇਂ ਕੀੜੀਆਂ ਤੁਰਨ ਲੱਗ ਪੈਂਦੀਆਂ ਉਹਨਾਂ ਦਾ ਸੀਨਾ ਦਰਦ ਨਾਲ ਪੇੜ-ਪੇੜ ਹੋ ਉੱਠਦਾ ਪਰ ਤੂੰ ਵੇਖਿਆ ਸੀ ਕਿਵੇਂ ਵੱਡੇ ਪੁੱਤਰ ਨੂੰ ਪਹਿਲਾਂ ਇਹ ਇਨੇ ਦਸਤਾਰ ਤੇ ਕਲਗੀ ਲਾ ਕੇ ਸ਼ਿੰਗਾਰਿਆ ਫਿਰ ਸ਼ਸਤਰਾਂ ਨਾਲ ਸਜਾਇਆ ਆਪ ਹੱਥ ਵਿੱਚ ਤਲਵਾਰ ਫੜਾਈ ਕੁਟਕੇ छाती ਨਾਲ ਲਾਇਆ ਚੁੰਮਿਆ ਤੇ ਹੱਸਦੇ ਹੱਸਦੇ ਦੂਸਰੇ ਸਿੰਗਾ ਦੇ ਰੋਕਦਿਆਂ ਰੋਕਦਿਆਂ ਵੀ ਆਪਣੇ ਲਾਲ ਨੂੰ 10 ਲੱਖ ਦੁਸ਼ਮਨ ਨਾਲ ਲੜਨ ਲਈ ਭੇਜ ਦਿੱਤਾ ਤੇ ਸਿੰਗਾ ਨੂੰ ਕਹਿਣ ਲੱਗਾ ਮੇਰੇ ਪੁੱਤਰ ਜੀ ਸਭ ਤੋਂ ਪਹਿਲਾਂ ਨਹੀਂ ਤਾਂ ਸਭ ਤੋਂ ਅਖੀਰ ਵਿੱਚ ਸ਼ਹੀਦ ਹੋਣ ਲਈ ਵੀ ਨਹੀਂ ਰੱਖੇ ਜਾ ਸਕਦੇ ਅਟਕ-ਟਕ ਕੇ ਆਕਾਸ਼ੇ ਸਭ ਕੁਝ ਕਹਿ ਗਿਆ ਅੱਗੇ ਉਹਦੀ ਜ਼ਬਾਨ ਕੁਝ ਕਹਿਣ ਤੋਂ ਰੁਕ ਗਈ। ਸ਼ਾਇਦ ਉਹ ਸੋਚ ਰਿਹਾ ਸੀ ਕਿ ਕੋਈ ਕਿਵੇਂ ਆਪਣੇ ਮੱਖਾਂ ਨਾਲ ਪਾਲੇ ਪੁੱਤਰਾਂ ਨੂੰ ਹੱਸਦਿਆਂ ਮੁਸਕਰਾਉਂਦਿਆਂ ਮੌਤੇ ਮੂੰਹ ਹਲ ਤੋਰ ਸਕਦਾ ਹੈ। ਹਾਂ ਹਾਂ ਮੈਂ ਸਾਰਾ ਆਪ ਹੀ ਤਕਦੀਸਾਂ ਅੜਿਆ ਪਤਾ ਨਹੀਂ ਇਹਦੇ ਪੁੱਤਰ ਤੇ ਸਿਪਾਈ ਵੀ ਕਿਹੜੀ ਮਿੱਟੀ ਦੇ ਬਣੇ ਹੋਏ ਸਨ। ਕਿੰਨੀ ਲਾਲੀ ਤੇ ਚਾਂ ਸੀ ਇਹਦੇ ਪੁੱਤਰਾਂ ਦੇ ਚਿਹਰਿਆਂ ਤੇ। ਗੁਲਾਬ ਦੇ ਫੁੱਲ ਵਾਂਗ ਜਿਵੇਂ ਟੈਗ ਪਏ ਸਨ ਲੜਾਈ ਦੇ ਮੈਦਾਨ 'ਚ ਤਲਵਾਰਾਂ ਤੇ ਨੇਜ਼ੇ ਖਾਂਦੇ ਸਨ ਤਾਂ ਲਹੂ ਦੀ ਤਤਿਰੀ ਛੁੱਟਦੀ ਸੀ ਪਤਾ ਨਹੀਂ ਉਹਨਾਂ ਦੇ ਡੁੱਲੇ ਲਹੂ 'ਚ ਕਿਹੜੀ ਮਹਿਕ ਸੀ ਮੈਂ ਉਦੋਂ ਦੀ ਸੁਗੰਧਤ ਹੋਈ ਪਈਆਂ ਥਾਂ ਥਾਂ ਤੇ ਬਾਬਰੀ ਹੋਈ ਭੱਜੀ ਫਿਰਦੀਆਂ ਦਿਲ ਕਰਦਾ ਹਰ ਕੋਈ ਮੇਰੀ ਉਸ ਖੂਨ ਭਜੀ ਸੁਗੰਧੀ 'ਚ ਸਾਹ ਲਵੇ ਤਉ ਦਾ ਖੂਨ ਵੀ ਇਹਦੇ ਲਾਲਾਂ ਵਰਗਾ ਰੰਗਲਾ ਹੋ ਉਠੇ। ਉਸ ਸੁਗੰਧੀ ਚ ਲਾਹਾ ਲੈਣ ਵਾਲਾ ਵੀ ਇੰਜ ਹੀ ਆਪਣੀ ਪਿਆਰੀ ਧਰਤੀ ਜੀ ਇੱਜ਼ਤ ਤੇ ਅਣਖ ਲਈ ਲੜੇ। ਹਵਾ ਤੇ ਦਿਲ ਚ ਕਿੰਨਾ ਕੁਝ ਭਰਿਆ ਪਿਆ ਸੀ। ਸ਼ੁਕਰੇ ਤੂੰ ਮੇਰਾ ਨਾਮ ਵੀ ਲਿਆਏ। ਕੋਈ ਤੀਸਰਾ ਉਹਨਾਂ ਦੀਆਂ ਗੱਲਾਂ ਚ ਸ਼ਾਮਲ ਹੋ ਗਿਆ ਸੀ। ਤੂੰ ਕੌਣ ਹੈ ਹਵਾ ਤੇ ਆਕਾਸ਼ ਇਕੱਠੇ ਬੋਲ ਪਏ। ਮੈਂ ਮੈਂ ਭਾਰਤ ਦੀ ਦੁੱਖਾਂਮਾਰੀ ਧਰਤੀਆਂ ਇਹ ਮੇਰਾ ਹੀਰਾ ਪੁੱਤਰ ਮੇਰਾ ਦੁੱਖ ਨਹੀਂ ਸਹਾਰ ਸਕਿਆ ਮੇਰੇ ਦੂਜੇ ਪੁੱਤਰਾਂ ਦੀ ਪੀੜ ਨਹੀਂ ਸਹਿ ਸਕਿਆ ਮੇਰੇ ਤੇ ਆਪਣੇ ਭਰਾਵਾਂ ਦੇ ਸੁੱਖ ਬਦਲੇ ਇਹਨੇ ਆਪਣੇ ਪੁੱਤਰ ਵਾਰ ਦਿੱਤੇ ਨੇ ਮੇਰੇ ਹਰ ਹੰਝੂ ਵਿੱਚ ਇਹਦੇ ਪੁੱਤਾਂ ਪਿਆਰਿਆਂ ਦਾ ਖੂਨ ਰਚ ਗਿਆ ਮੈਂ ਆਪਣੇ ਇਸ ਛਿੰਦੇ ਪੁੱਤ ਤੋਂ ਕੁਰਬਾਨ ਜਾਂਦੀ ਆਂ ਇਸ ਸੋਹਣੀ ਲਾਲ ਤੋਂ ਸਦਕੜੇ ਜਾਂਦੀਆਂ ਇੱਕਦਮ ਧਰਤੀ ਦੀਆਂ ਬੁੱਲੀਆਂ ਬੰਦ ਹੋ ਗਈਆਂ ਉਹਦਾ ਪੁੱਤਰ ਕਿਸੇ ਇੱਟ ਨਾਲ ਠੇਡਾ ਲੱਗਣ ਕਰਕੇ ਡਿੱਗ ਪਿਆ ਸੀ ਪੈਰ ਤੇ ਅੰਗੂਠੇ ਦਾ ਨੋਂ ਸੱਟ ਨਾਲ ਉਖੜ ਗਿਆ ਉਹ ਉਠਿਆ ਸੂਲਾਂ ਤੇ ਕੰਡਿਆਂ ਵਾਲੇ ਝਾੜਾਂ ਚੋਂ ਦਾ ਸਰੀਰ ਪਛਿਆ ਗਿਆ ਸੀ ਬਾਜਾਂ ਵਾਲਾਂ ਤਾਜਾਂ ਵਾਲਾਂ ਸ਼ਾਹੀ ਵਰਦੀਆਂ ਵਾਲਾਂ ਕਲੰਗੀਆਂ ਵਾਲਾਂ ਅੱਜ ਸਭ ਕਾਸੇ ਤੋਂ ਬਿਨਾਂ ਤੁਰਿਆ ਜਾ ਰਿਹਾ ਸੀ ਕੋਈ ਚੀਜ਼ ਕੋਲ ਨਹੀਂ ਸੀ ਕੇਵਲ ਇੱਕ ਕੁੱਕਰ pan ਕੋਲ ਸੀ ਜਿਸ ਨੂੰ ਉਹ ਕਿਸੇ ਮਾਸ਼ੂਕ ਵਾਂਗ ਪਲ-ਪਲ ਪਿੱਛੋਂ ਚੁੰਮਦਾ ਸੀ ਰਾਤ ਅੱਤੀ ਤੋਂ ਉੱਪਰ ਬੀਤ ਚੁੱਕੀ ਸੀ ਤੁਰਦਾ ਤੁਰਦਾ ਉਹ ਥੱਕ ਗਿਆ ਇੱਕ ਰੁੱਖੇ ਹੇਠਾਂ ਬੈਠ ਗਿਆ ਨੀਂਦ ਨਾਲ ਬਧੋ-ਬਧੇ ਪਲਕਾਂ ਮੀਚਦੀਆਂ ਜਾ ਰਹੀਆਂ ਸਨ ਉਸ ਲਗੂ ਇੱਕ ਪੱਥਰ ਚੁੱਕਿਆ ਚੁੱਕ ਕੇ ਤੁਰਨ ਲੱਗਾ ਤਾਂ ਪੈਰ ਹੇਠਾਂ ਕੋਈ ਬੜੀ ਕੂਲੀ ਤੇ ਨਰਮ ਜੀ ਚੀਜ਼ ਆ ਗਈ ਛੇਤੀ ਨਾਲ ਪੈਰ ਚੁੱਕੇ ਉਹਨੇ ਗੋਹ ਨਾਲ ਤੱਕਿਆ ਇੱਕ ਲੰਮਾ ਸਾਰਾ ਸੱਪ ਹਨੇਰੇ ਵਿੱਚ ਪਰਾਂ ਨੂੰ ਤਿਲਕਦਾ ਜਾ ਰਿਹਾ ਸੀ ਉਹ ਮੁਸਕਰਾ ਪਿਆ ਪੱਥਰ ਹੇਠਾਂ ਰੱਖ ਕੇ ਉਹਦੇ ਉੱਪਰ ਬੈਠ ਗਿਆ ਜੰਗਲ ਦੀ ਉਜਾੜ ਵਿੱਚ ਕੋਈ ਭਿਆਨਕ ਜਾਨਵਰ ਬੋਲਿਆ ਤੇ ਫਿਰ ਚੁੱਪ ਹੋ ਗਈ ਅੜੀਏ ਵੇਖ ਸਪਨੂ ਕੁਝ ਵੀ ਨਹੀਂ ਸੁ ਕਿਹਾ ਸੱਪ ਪਰੇ ਤੁਰ ਗਿਆ ਇਹ ਨਾ ਤਦ ਕਰਕੇ ਨਾਲੇ ਤਾਂ ਜ਼ੁਲਮ ਦੇ ਨਾਗ ਦੀਆਂ ਸਰੀਆਂ ਫੇਨ ਲਈ ਜੰਮਿਆ ਹਵਾ ਨੇ ਧਰਤੀ ਨੂੰ ਕਿਹਾ ਹਾਂ ਮੈਂ ਇਹਨੂੰ ਬੜੀ ਚੰਗੀ ਤਰ੍ਹਾਂ ਜਾਣਦੀ ਹਾਂ ਇਹ ਕਿਸੇ ਨੂੰ ਡਰ ਨਹੀਂ ਦਿੰਦਾ ਪਰ ਕਿਸੇ ਦਾ ਡਰ ਮੰਨਦਾ ਵੀ ਨਹੀਂ ਇਸ ਸੱਪ ਨੇ ਉਹਨੂੰ ਡਰਾਇਆ ਨਹੀਂ ਸਗੋਂ ਸੱਪ ਤਾਂ ਪਾਸੇ ਹੋ ਤੁਰਿਆ ਇਹ ਉਹਨੂੰ ਕਨ ਨੂੰ ਕੁਝ ਆਖੇਗਾ ਬੜਾ ਹੀ ਚੰਗਾ ਮੇਰਾ ਲਾਲ ਮੇਰਾ ਗੋਬਿੰਦ ਇਹ ਕਹਿੰਦਿਆਂ ਧਰਤੀ ਦੀ ਇੱਕ ਮਣਾ ਮੂੰਹ ਚਾਹ ਤੇ ਮਾਣ ਨਾਲ ਲੱਦੀ ਪਈ ਸੀ ਉਹਨੂੰ ਆਪਣੇ ਪੁੱਤਰ ਉਤੇ ਅੰਤਾਂ ਦਾ ਮਾਣ ਸੀ ਇਹ ਤਾਂ ਜਾਬਰਾਂ ਤੇ ਧੱਕਾ ਕਰਨ ਵਾਲਿਆਂ ਦਾ ਮੂੰਹ ਪੰਨਦਾ ਆਹੂ ਪਹਿਣਾ ਡਰ ਤਾਂ ਇਹਦੇ ਵੱਡਿਆਂ ਵਢੇਰਿਆਂ ਵੀ ਨਹੀਂ ਕਿਸੇ ਦਾ ਮੰਨਿਆ ਫਿਰ ਇਹ ਕਿਵੇਂ ਮੰਨੇ ਪਤਾ ਹੀ ਨਾ ਤੂੰ ਵੀ ਉਦੋਂ ਮੇਰੇ ਨਾਲ ਰੋ ਉਠੇ ਸੀ ਆਕਾਸ਼ ਧਰਤੀ ਨੂੰ ਕਹਿ ਰਿਹਾ ਸੀ ਫਿਰ ਉਹਨੇ ਹਵਾ ਨੂੰ ਕਿਹਾ ਤੂੰ ਵੀ ਉਸ ਦਿਨ ਦੁਖੀ ਹੋ ਕੇ ਬੜੇ ਬਰੋਲੇ ਖਾਦੇ ਸੀ ਗੱਲ ਹੈ ਹੀ ਦੁਖੀ ਹੋਣ ਵਾਲੀ ਸੀ ਕਿਹੜੀ ਗੱਲ ਪਿਆ ਕਰਦਾ ਏ ਤੂੰ ਹਵਾ ਨੇ ਵਿੱਚੋਂ ਟੋਕ ਕੇ ਪੁੱਛਿਆ ਇਹਦੇ ਪਿਤਾ ਦੀ ਜਦੋਂ ਨੇ ਕਿਸੇ ਜ਼ਾਲਮ ਦਾ ਡਰ ਨਹੀਂ ਸੀ ਮੰਨਿਆ ਤੇ ਹੱਸਦਿਆਂ ਹੋਇਆਂ ਆਪਣੇ ਲੋਕਾਂ ਲਈ ਆਪਣਾ ਸੀਸ ਘਟਾ ਦਿੱਤਾ ਸੀ ਆਕਾਸ਼ ਨੇ ਕਿਹਾ ਇਹਦੇ ਵੱਡਿਆਂ ਨੇ ਕਿਆ ਗੱਲਾਂ ਕਰਦੇ ਹੋ ਇਹਦਾ ਪਰਦਾਦਾ ਜ਼ੁਲਮ ਨਾਲ ਲੜਦਾ ਤੱਤਿਆਂ ਤਵੀਆਂ ਤੇ ਭੁੱਜ ਗਿਆ ਪਰ ਸੀਨਾ ਆਕੇ ਜ਼ੁਲਮ ਵਿਰੁੱਧ ਲੜਨਾ ਤਾਂ ਇਹਨੂੰ ਵਿਰਸੇ ਚ ਮਿਲਿਆ ਇਹ ਕਿਉਂ ਨਾ ਧਰਤੀ ਕਹਿੰਦੀ ਕਹਿੰਦੀ ਰੁਕ ਗਈ ਹਵਾ ਨੇ ਉਹਦੇ ਬੁੱਲਾਂ ਤੇ ਉਂਗਲ ਰੱਖਿਆ ਨੂੰ ਚੁੱਪ ਹੋ ਜਾਣ ਲਈ ਕਿਆ ਸੀ ਧਰਤੀ ਦਾ ਪੁੱਤਰ ਗਾਰਿਆ ਸੀ ਕਿ ਹਾ ਦਰਦ ਕਿਹਰਾ ਸੋਜ਼ ਉਹਦੀ ਆਵਾਜ਼ ਵਿੱਚ ਸੀ ਹਰ ਸ਼ਬਦ ਵਿੱਚ ਨਵਾਂ ਉਤਸ਼ਾਹ ਸੀ ਨਵਾਂ ਭਰੋਸਾ ਤੇ ਸਿੱਧਕ ਸੀ ਜੰਗਲ ਦੀਆਂ ਉਜਾੜਾਂ ਚ ਉਹਦੀ ਸੰਤੁਸ਼ਟ ਤੇ ਸੰਗੀਤਕ ਆਵਾਜ਼ ਤਾਰੀਆਂ ਲਾ ਉੱਠੀ ਵਾਤਾਵਰਨ ਨਿੱਗਾਜਿਆ ਹੋ ਗਿਆ ਪੱਥਰ ਤੇ ਬੈਠਾ ਉਹ ਗਾਈ ਜਾ ਰਿਹਾ ਸੀ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਤਦ ਬਿਨ ਰੋਗ ਰਜਾਈਆਂ ਦਾ ਉਡਣ ਨਾਗ ਨਿਵਾਸਾਂ ਦਾ ਰਹਿਣਾ ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ ਯਾਰੜੇ ਦਾ ਸਾਨੂੰ ਸੱਤਰ ਚੰਗਾ ਪਟ ਖੇੜਿਆਂ ਦਾ ਰਹਿਣਾ ਹੌਲੀ ਹੌਲੀ ਅੰਤਲੀ ਤੋਕ ਉਸ ਖਤਮ ਕੀਤੀ ਜਿਵੇਂ ਕਲ ਕਲ ਕਰਦਾ ਚਰਣਾ ਨਿਵਾਨ ਵੱਲ ਵਹਿ ਰਿਹਾ ਹੋਵੇ ਫਿਰ ਗੁੰਗੁਣਾਉਂਦਾ ਹੋਇਆ ਬਾਸ ਰਾਣੀ ਦੇ ਕੇ ਸੌ ਗਿਆ ਹੀਠਾਂ 16 ਸਨ ਕੰਡੇ ਸਨ ਸਿਦਕ ਨਾਲ ਉਹਦੀ ਛਾਤੀ ਨੱਕੋ ਨਕਪਰੀ ਪਈ ਸੀ ਕਿਰਪਾਨ ਉਹਦੀ ਛਾਤੀ ਉੱਪਰ ਉਹਦੇ ਕੋਲ ਸੀ ਉਹ ਬੜੀ ਗੂੜੀ ਨੀਂਦ ਵਿੱਚ ਸੌਂ ਗਿਆ ਸੀ ਹਾਏ ਨੀ ਮੈਂ ਕੋਲਕਾਤਾ ਇਸ ਤੋਂ ਅੜੀ ਇਹ ਨਾ ਸਿਦਕ ਹਵਾ ਦਾ ਇੱਕ ਕਹਿੰਦੇ ਆ ਗਲਾ ਪਰ ਆਇਆ ਅਥਰੂ ਉਹਦੇ ਨੈਣਾਂ 'ਚ اٹਕ ਗਏ ਨੀ ਸਿਦਕ ਵੀ ਇਹਨੂੰ ਵਿਰਸੇ 'ਚ ਮਿਲਿਆ ਵੀਰ ਸੂਰਜ ਨੂੰ ਆ ਲੈਣ ਦੇ ਉਸ ਨੂੰ ਪੁੱਛ ਵੇਖੀ ਅਸਮਾਨ ਨੂੰ ਵੀ ਪੁੱਛ ਲੈ ਪਰ ਤੈਨੂੰ ਕਿਹੜਾ ਭੁੱਲਿਆ ਇਹਦੇ ਪਰਦਾਦੇ ਦਾ ਹਾਲ ਧਰਤੀ ਉਹਨੂੰ ਚੇਤਾ ਕਰਾ ਰਹੀ ਸੀ ਨਹੀਂ ਜਾਣਦੀਆਂ ਚੰਗੀ ਤਰ੍ਹਾਂ ਤੱਤੀ ਲੋ ਉੱਤੇ ਬੈਠਾ ਭਾਂਬੜ ਮਚਦੇ ਸਿਰ ਵਿੱਚ ਤੱਤੀ ਰੇਤਾ ਪੈਂਦੀ ਅਜੇ ਵੀ ਮੈਨੂੰ ਉਸੇ ਤਰ੍ਹਾਂ ਦਿਸ ਰਿਹਾ ਹੈ ਆਪਣੇ ਮੁਸਲਮਾਨ ਫਕੀਰ ਸਾਥੀ ਨੂੰ ਕਹਿੰਦਾ ਨਜ਼ਰ ਆ ਰਿਹਾ ਹੈ ਤੇਰਾ ਕੀਆ ਮਿੱਠਾ ਲਾਗੀ ਹਰ ਨਾਮ ਪਦਾਰਥ ਨਾਨਕ ਮੰਗੇ ਆਕਾਸ਼ ਬੜੇ ਚਿਰਾਂ ਤੋਂ ਚੁੱਪ ਸੀ ਉਹ ਵੀ ਬੋਲ ਪਿਆ ਇਹ ਮਰਦ ਹੈ ਇਸ ਵਿੱਚ ਮਰਦਾਂ ਦਾ ਖੂਨ ਹੈ ਉਹ ਖੂਨ ਜਿਹੜਾ ਜ਼ੁਲਮ ਸਾਹਵੇਂ ਡਟ ਜਾਣ ਦੀ ਹਿੰਮਤ ਰੱਖਦਾ ਹੈ ਮਰਦਾਂ ਦੇ ਪੁੱਤਰ ਮਰਦ ਹੀ ਹੁੰਦੇ ਹਨ ਇਹਦੇ ਆਪਣੇ ਪੁੱਤਰਾਂ ਨੂੰ ਵੇਖ ਲਓ ਇੱਕ ਪਲਟ ਕੇ ਉਹ ਫੇਰ ਬੋਲਿਆ ਮੇਰੀ ਗੱਲ ਯਾਦ ਰੱਖਿਓ ਇਹਦੇ ਸਿਪਾਹੀ ਆਉਣ ਵਾਲੇ ਇਤਿਹਾਸ ਵਿੱਚ ਇੰਜ ਹੀ ਸੱਚ ਨੂੰ ਪਿਆਰ ਦੇ ਰਹਿਣਗੇ ਤੇ ਜ਼ੁਲਮ ਦਾ ਨਾਸ ਕਰਨ ਲਈ ਜਾਨੋਂ ਵਾਰਦੇ ਰਹਿਣਗੇ ਹਵਾ ਬੋਲ ਪਈ ਤੂੰ ਠੀਕ ਆਖਦਾ ਬਿਲਕੁਲ ਠੀਕ ਜ਼ੁਲਮ ਕਿਤੇ ਹੁਣੇ ਨਹੀਂ ਮਰ ਜਾਣਾ ਜ਼ੁਲਮ ਨਾਲ ਲੜਨ ਲਈ ਅਜੇ ਇਹ ਆਪ ਜ਼ਿੰਦਾ ਹੈ ਤੇ ਫੇਰ ਇਹਦੀ ਰੂਹ ਦੀ ਪ੍ਰੇਰਣਾ ਨਾਲ ਇਹਦੀ ਸੰਤਾਨ ਵੀ ਜ਼ੁਲਮ ਨਾਲ ਲੜੇਗੀ ਚੰਗਿਆਈ ਤੇ ਬੁਰਾਈ ਦੀ ਲੜਾਈ ਬੜੀ ਲੰਮੀ ਹੈ ਅੱਪਾ ਜੇ ਬੜਾ ਕੁਝ ਹੋਰ ਵੇਖਣਾ ਐ ਇਹਨੇ ਅਜੇ ਬੜਾ ਕੁਝ ਹੋਰ ਕਰਨਾ ਕਹਿੰਦੀ ਕਹਿੰਦੀ ਹਵਾ ਤੁਰ ਪਈ ਆਕਾਸ਼ ਦੀ ਹਿੱਕ ਵਿੱਚੋਂ ਚੜਦੇ ਪਾਸੇ ਲਾਲੀ ਉੱਬਰ ਪਈ ਚਿੜੀਆਂ ਚਹਿਚਹਾਉ ਉਠੀਆਂ ਉਸ ਮਰਦ ਗੰਮੜੇ ਨੇ ਵੀ ਅੱਖਾਂ ਖੋਲੀਆਂ ਕਿਰਪਾਨ ਉਹਦੀ ਮੁੱਠ ਵਿੱਚ ਫਸੀ ਪਈ ਸੀ ਚੜਦੀ ਊਸ਼ਾ ਦੀ ਲਾਲੀ ਨੇ ਕਿਰਪਾਨ ਨੂੰ ਵੀ ਲਾਲ ਸੁਆ ਕਰ ਦਿੱਤਾ ਸੀ ਉਸ ਸੰਗੜਾਈ ਭਰੇ ਤੇ ਉੱਠ ਕੇ ਖੜੋ ਗਿਆ ਕਿਰਪਾਨ ਨੂੰ ਚੁੱਕ ਕੇ ਬੁੱਲਾਂ ਕੋਲ ਲਿਆਂਦਾ ਤੇ ਦੋਵੇਂ ਬੁੱਲੋ ਦੇ ਉੱਪਰ ਰੱਖ ਦਿੱਤੇ ਪੁੱਛ ਦੀ ਆਵਾਜ਼ ਆਈ ਤੇ ਉਹ ਨੋਖਾ ਰਹੀ ਹੱਥ ਵਿੱਚ ਕਿਰਪਾਨ ਘਮਾਉਂਦਾ ਅੱਗੇ ਤੁਰ ਪਿਆ ਜਿਵੇਂ ਅਟਕਣਾ ਉਹਦਾ ਕੰਮ ਨਹੀਂ ਜੰਗਲਾਂ ਨੂੰ ਚੀਰ ਦੇ ਤੁਰੇ ਜਾਣਾ ਹੈ ਉਹਦਾ ਆਦਰਸ਼ ਹੈ ਧੰਨਵਾਦ